अस्सलाम वालेकुम नाज़रीन, तुसी दुनिया दे विच बड़ी बड़ी शायरी सुनी होनी है, बड़िया बड़िया चुगलियां सुनिया होनिया, मां प्यो दियां गल्लां सुनिया होनिया। अज असी तुहानू इस जिद्दत जिद्दत मुद्दत की शायरी सुनावांगे कि तुसी कहोगे भी बल्ले नहीं खुराकां दे रही है। तो नाज़रीन ये साढ़े अज जिहड़े मेरे नाल शायर बैठे ने, इन्हें ये कुछ नहीं लिखते, कुछ नहीं सोचते, इन्हें हम असि शेर सुनते। सब तो पहले ट्राई के तौर पर पिंडी तोरी ट्राई के तौर पर नाजरीन इन्होंने को शेर सुनते हैं, देखते हैं कि ये जो दावे इन्होंने किए हैं कि मैं शायर हाँ, मैं प्रोग्राम से लै जाओ, मैं चार चंद के नाल अठ नौ तारे भी ला देंगा प्रोग्राम को, ये पूरे उत्तर देखने। अगर इन्होंने शेर पहले का तुम्हें मजा आए तो असं अगों इन्हों को शेर सुनेंगे, नहीं तो असं इन्हों को फिर पिछों शेर सुनेंगे। जी जनाब शकील पद्मनी साहब, ये दसो भी पद्मनी नहीं ओए, पद्मनी नहीं तशद्दी, शकील तशद्दी साहब तशद्दी, एक शेर सुनाओ तो फिर मैं फैसला करांगा भी मैं अगला तुम्हें शेर सुनना कि नहीं। जी शेर में कि मैं नाजरीन अस्सलाम वालेकुम कहांगा पहले, ते प्रोग्राम दा मैं पहला आगाज करांगा अपने एक मौजूद दा। ओ मैं करता शेर सुनाओ। शेर अपना ये है कि पहले मैं थोड़ा जिहा तुहानू मैं दसदा सारा कुछ, शेर सुनाओ। मैं अपना शुरू करना यार, शेर शुरू करो। ओए हिजरतियां मेनू नहीं लभदियां, सुगातां मेनू कित्थों मी लभे। वाह मैं अगले हफ्ते पेश जबरजीर नून गुना सारा कुछ करांगा। ते इन्हां को हुण मैं ते बस सुनना ही है, मैनूं पता लग गया इन्हां दा की हिसाब किताब। तुसीं हुण शेर सुनाओ ते मैं बैठा बस। पहली लाइन जिहड़ी ना छोटी जी होवे, बस 10-12 लफ्ज़ां दी लाइन होवे जी, ते दूसरी भी नीक होवे, फिर उस तों बाद मूड असीं चेंज कर देंगे। ठीक है जी। नाज़रीन नूं जरा सुनाओ अपना अपने शार्प दिमाग दा कुछ। मेरे चाहुण आलेओ मेरे गवाण, मैं गल्लां करतीआं ने, शेर शुरू करो। मैं 900 रुपए को लिया, मैं इसे काम का लिया, जिस काम के तुम पैसे लेने तुम वो शुरू करो जी। इश्क दियां रख सुगातां सांब दराजां, वाह। इश्क दियां रख सुगातां सांब दराजां, वाह। मैनू भुमड़ घेरी पई है, मैं इश्क मसीते वड़ गई हां। मैं स्कूलों दाखल होई प्यार दे, मेरी हाजरी गैर रहिंदी है। मेनू चरखा चलाउन दे दियो, मेरी साइकिल कुपी लभदी नहीं। वाह नावे नावे ठीक की इन्होंने कीता है, कोई तुहाडे समझ आए कोई पक्खा जिगरे कलेजे दा। अच्छा कोई पक्खा जिगरे कलेजे दा, मेरा गुर्दा भारी रहिंदा है। वाह वाह। मैं सड़क दे विचों फड़ी आ, मैं मछली वांगू गई आ, मेरा एक पुल ते ढहंदा नहीं, मैं केड़े नसीबा लै बैठी, मैं हारी मुकदरा राती बंदी, मैं स्कूल अद्धी दी बराती आ, मैनू किधर लैके चलना है, मैनू एक पता ते दे जा। एक मिनट नाज़रीन ये तुसी सोच दे, दस सेकंड दे बोल पे है। एक मिनट दा तू नाज़रीन क्या नाज़रीन ये झूठ ते ना जायो, शायद लोग असी हसास हां, ਅਸੀਂ ਜਿਹੜੀ ਗੱਲ ਕਹੋਗੇ ਅਸੀਂ ਮੰਨਾਂਗੇ। ਹੈ ਸ਼ਾਇਦ ਜੇ ਤਬੀਅਤ ਤੁਹਾਡੀ ਕਸਾਈਆਂ ਲਈ ਹੋਈ ਪਈ। ਅੱਛਾ ਇਹ ਦੱਸੋ, ਮੈਂ ਤੁਹਾਨੂੰ ਇਹ ਪੁੱਛਣਾ ਚਾਹ ਰਿਹਾ ਸਾਂ ਜਨਾਬ ਸ਼ਾਇਰ ਜੀ, ਕੀ ਪੁੱਛਣਾ? ਪਤਨੀ ਕੀ ਸੀ ਪੁੱਛਣਾ? ਉਹ ਤਸ਼ੱਦਦੀ ਓਏ, ਉਹ ਨਹੀਂ ਹੁੰਦਾ ਉਹ ਤਸ਼ੱਦਦੀ ਸਾਹਿਬ, ਇਹ ਜੋ ਤੁਸੀਂ ਬੋਲਦੇ ਜੇ ਜੀ ਕੀ ਕਿਸ ਤਰ੍ਹਾਂ ਦਾ ਲਜ਼ੀਜ਼ ਜੇ ਲਫ਼ਜ਼ ਆਈ, ਅੜਦੇ ਵੀ ਤੁਸੀਂ ਇਹ ਜਦੋਂ ਵੀ ਤੂੰ ਜ਼ਿੰਦਾ, ਇਹ ਕਿਸ ਤਰ੍ਹਾਂ ਤੇਰੇ ਸਾਹ ਆਈ ਜਾ ਰਹੇ। अच्छा ये नहीं, ये साबा भी जिद्दा एक गड्डी जान रही है, ते जराबा उंदियां दी ते गर्मी नहीं लगदी, ओ साबा है जी मेरा। वा यानी कि असि तो मैं इथे बैठे शूटिंग कर रहे हैं। हां जी ते सिगरेट दी डब्बी 50 रुपए दी हो गई गोल्ड दी, जदों केक जी खाएगा ते बुर्श ते तैनू उत्ते टूथपेस्ट ही लाउणी पैणी।
ਨਾਜ਼ਰੀਨ ਦੇਖਿਆ ਜ਼ਹਾਨਤ ਜ਼ਹਾਨਤ ਦੇਖੋ ਜਦੋਂ ਚੈਨਾ ਦਾ ਤਾਲਾ ਲਾਉਣਾ ਬਾਹਰ ਤੁਸੀਂ ਘਰ ਦੇ ਹਾਂਜੀ ਠੀਕ ਆ ਜੀ ਹਾਂਜੀ ਤੇ ਫਿਰ ਗਲੇ ਚ ਖਾਰਿਸ਼ ਤਿਆਪੀ ਹੋਣੀ ਤੁਹਾਡੇ ਅੱਛਾ ਤੇ ਮੈਂ ਤੁਹਾਡੀ ਗੱਲ ਕੱਟ ਰਿਹਾ ਕੱਟ ਰਿਹਾ ਤੁਸੀਂ ਸਾਡੇ ਨਾਜ਼ਰੀਨ ਨੂੰ ਦੱਸੋ ਕਿ ਇਹ ਜੋ ਤੁਸੀਂ ਸ਼ਾਇਰੀ ਕਰ ਰਹੇ ਜੇ ਆਪਣਾ ਕੀੜੇ ਆ ਕੀੜੇ ਦੇਖੋ ਕਿਦਾਂ ਤੁਰੇ ਫਿਰਦੇ ਤੁਸੀਂ ਜਿਹੜੀ ਸ਼ਾਇਰੀ ਕਰ ਰਹੇ ਕੀੜੇ ਨਹੀਂ ਐਵੇਂ ਨਹੀਂ ਤੁਰੇ ਫਿਰਦੇ ਐਡੀ ਮਿੱਠੀ ਸ਼ਾਇਰੀ ਲੱਭੀ ਉਹਨਾਂ ਨੂੰ ਅੱਜ ਅੱਛਾ ਜੀ ਹਾਂਜੀ ਇਹ ਗੌਰਮਿਆਂ ਦੀ ਸ਼ਾਇਰੀ ਗੌਰਮਿਆਂ ਦੀ ਸ਼ਾਇਰੀ ਨਹੀਂ ਹੈ ਮੇਰੀ ਸ਼ਾਇਰੀ ਤੇ ਮੇਸੂ ਜੀ ਕੋਈ ਫਰਕ ਨਹੀਂ ਹੈ ਅੱਛਾ ਦੱਸੋ ਕਿ ਤੁਸੀਂ ਪਸ਼ਤੋ ਚ ਵੀ ਕੋਈ ਸ਼ੇਰ ਕਹਿ ਲੈਂਦੇ ਹਾਂ ਬਿਲਕੁਲ ਕਹਿ ਲੈਣਾ ਪਸ਼ਤੋ ਚ ਹਾਂ ਬਿਲਕੁਲ ਕਹਿ ਲੈਣਾ ਮੈਨੂੰ ਪਸ਼ਤੋ ਦੀ ਸਮੇਂ ਨਹੀਂ ਲੱਗਦੀ ਨਾਜ਼ਰੀ ਨੂੰ ਲੇਕਿਨ ਜਿਨ੍ਹਾਂ ਨੂੰ ਸਮੇਂ ਲੱਗਦੀ ਵੀ ਉਧਰ ਜ਼ਰਾ ਦੇਖੋ ਉਹ ਫੈਸਲਾ ਕਰਨਗੇ ਸੁਣਾਓ ਕੋ ਪਸ਼ਤੋ ਦਾ ਸ਼ੇਰ ਸੁਣਾਓ ਹਾਂ ਹਾਂ ਇਹ ਆਪਣੇ ਖਾਨ ਸਮੁੰਦਰ ਖਾਨ ਸਾਹਿਬ ਦਾ ਮੈਂ ਸ਼ੇਰ ਅਰਜ਼ ਕਰ ਰਿਹਾ ਨਾਜ਼ਰੀ ਕਿ ਜ਼ਮਾ ਪਖਪਲੇ ਦਾ ਪਖਤੂਨਾ ਰਗੜਾ ਦਾ ਪਿਸ਼ਤਾ ਦਾ ਖਸਖਾਸਾ ਦੂਜੀ ਲੈਣ ਪਹਿਲੀ ਲੈਣ ਦਾ ਪਖਤੂਨਾ ਤੇ ਦੂਸਰੀ ਲੈਣ ਦਾ ਪਿਸ਼ਪੜਾ ਦਾ ਇਹ ਦੂਜੀ ਲੈਣ ਪੂਰੀ ਹੋ ਗਈ ਇਹ ਦੂਸਰੀ ਲੈਣ ਸੀ ਇਹਦੀ ਔਰ ਇਹਦਾ ਮਤਲਬ ਬਹੁਤ ਖਾਸ ਹੈ ਤੇ ਤੁਸੀਂ ਇਹਦੀ ਜਿਹੜਾ ਤੁਸੀਂ ਪਸ਼ਤੋ ਸੁਣਾਇਆ ਇਹਦਾ ਤਰਜਮਾ ਕੀ ਮੈਨੂੰ ਨਹੀਂ ਸਮਝ ਲੱਗੀ ਤੇ ਇਹਦਾ ਤਰਜਮਾ ਪੰਜਾਬੀ ਚ ਕਰਕੇ ਦੱਸੋ ਕਿੰਨੀਆਂ ਪੜਿਆ ਆ ਤੂੰ ਜਦ ਇੱਕ ਗੱਲ ਪਸ਼ਤੋ ਚ ਹੋ ਗਈ ਉਹਦਾ ਤਰਜਮਾ ਕਰਕੇ ਕੀ ਲੈਣਾ ਪੰਜਾਬੀ ਜੀ ਪਸ਼ਤੋ ਚ ਤੈਨੂੰ ਨਹੀਂ ਸਮਝ ਲੱਗੀ ਲੈ ਫਿਰ ਸੁਣਦਾ ਪਸ਼ਤੋ ਚ ਸੁਣ ਪੰਜਾਬੀ ਚ ਦਾ ਤਰਜਮਾ ਕਰੋ ਇਹਦਾ ਪੰਜਾਬੀ ਦਾ ਤਰਜਮਾ ਇਹ ਆ ਕਿ ਮੈਂ ਖੜੀ ਹਿਜਰ ਦੀਆਂ ਰਾਤਾਂ ਵਿੱਚ ਮੈਂ ਪਤਾਸੇ ਵੰਡਦੀ ਰਹਿੰਦੀ ਆ ਇੱਕ ਸੇਮੀ ਦਾ ਵਾਸਤਾ ਪਾ ਕੇ ਮੇਰੇ ਕੋ ਪਿਆਰ ਇਸ਼ਕ ਢੇਰੀ ਮੰਗੇ ਵਾਹ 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 ਮੈਨੂੰ ਤਾਂ ਲੱਗਦਾ ਕਿ ਤੁਸੀਂ ਕਦੇ ਸੋਚੀ ਨਹੀਂ ਹੈ ਵੀ ਚਵਲਾ ਮਸਲ ਕੇ ਜੋ ਤੁਹਾਡੇ ਜ਼ਿਹਨ ਚ ਆ ਗਈ ਤੁਸੀਂ ਮਾਰਦੀ ਵੀ ਹਾਰ ਬੁਲ ਬੜਗਲ ਬੜਗੀ ਪਤਾ ਨਹੀਂ ਕੀ ਇੱਥੇ ਖਲੋ ਜਾ ਮੇਰੀ ਗੱਲ ਸੁਣ ਠਹਿਰ ਜੋ ਖਲੋ ਜਾ ਕਿਉਂ ਮੈਂ ਖਲੋ ਕੇ ਪਾਗਲਾ ਮੈਂ ਬੈਠਾ ਐਡੀ ਮਿੰਟ ਚੱਲ ਬੈਠੇ ਮੇਰੀ ਗੱਲ ਸੁਣ ਬੈਠਾ ਕੇ ਸੁਣਾ ਲੈ ਵੀ ਮੋਦੂ ਤੂੰ ਦੇ ਦੇ ਮੈਂ ਤੈਨੂੰ ਉੱਥੇ ਸੁਣਾ ਦਿੰਦਾ ਤੂੰ ਕਹਿੰਦਾ ਨਾ ਮੈਂ ਗੱਟਾ ਲਾਇਆ ਯਾਦ ਕੀਤਾ ਹਾਂ ਬੇ ਮੋਦੂ ਮੌਜੂ ਮੈਂ ਦੇ ਦਾਂ ਮੋਦੂ ਤੂੰ ਦੇ ਦੇ ਮੈਂ ਤੈਨੂੰ ਦਵਾਦਾ ਉੱਤੇ ਸੁਣਾਈ ਜਾਵਾਂ ਇਹ ਸੋਚ ਲਓ ਤੁਹਾਡੇ ਵਾਸਤੇ ਇਹ ਗੱਲ ਮੌਜੂ ਨਹੀਂ ਹੈਗੀ ਨਹੀਂ ਤੇ ਬੇਟੇ ਜੇ ਮੈਨੂੰ ਉਸ ਮੋਦੂ ਤੇ ਮੈਂ ਆ ਗਿਆ ਨਾ ਪੂਰਾ ਠੀਕ ਤੇ ਤੂੰ ਆ ਜਾਣਾ ਡਰਾਲੀ ਥਲੇ ਅੱਛਾ ਦੱਸੋ ਵੀ ਇੱਕ ਔਰਤ ਆ ਹਾਂ ਕਿਹਨਾਂ ਦੀ ਉਹਦਾ ਬੰਦਾ ਬੇਵਾ ਹੋ ਗਿਆ ਕਿਹਨਾਂ ਦੀ ਗੱਲ ਤੇ ਸੁਣ ਅੱਛਾ ਇੱਕ ਔਰਤ ਆ ਉਹਦਾ ਬੰਦਾ ਬੇਵਾ ਹੋ ਗਿਆ ਅੱਛਾ ਉਹਦਾ ਬੰਦਾ ਬੇਵਾ ਹੋ ਗਿਆ ਤੇ ਬੱਚੇ ਉਹਦੇ ਬੰਦਾ ਉਹਦਾ ਮਰ ਗਿਆ ਤੇ ਬੱਚੇ ਉਹਦੇ ਯਤੀਮ ਹੋ ਗਏ ਤੇ ਮਾਂ ਮਰੀ ਨੂੰ 2 ਸਾਲ ਹੋ ਗਏ ਸੀ ਤੇ ਪਿਓ ਨੇ ਜਦੋਂ ਦੂਜਾ ਵਿਆਹ ਕੀਤਾ ਤੇ ਉਹਦੇ ਚ 2 ਬੱਚੇ ਹੋ ਗਏ ਹੁਣ ਬੱਚੇ ਹੋ ਗਏ 6 ਅੱਛਾ ਪਿਓ ਮਰੇ ਨੂੰ ਹੋ ਗਏ 9 ਸਾਲ ਅੱਛਾ ਠੀਕ ਆ ਮਾਂ ਹਾਲੇ ਛੋਟੀ ਆ ਬੱਚਿਆਂ ਨੂੰ ਸਾਂਭ ਨਹੀਂ ਸਕਦੀ ਅੱਛਾ ਮਾਂ ਭਾਲੇ ਛੋਟੀ ਆ ਇੱਥੇ ਕੋਈ ਸ਼ਾਇਰੀ ਕਰੋ ਕਿ ਇਹਨਾਂ ਦੇ ਘਰ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਅਜੀਬੋ ਗਰੀਬ ਨੇ ਮੈਨੂੰ ਨਜ਼ਰ ਆ ਰਹੇ ਹਾਂ ਤੇ ਉੱਥੇ ਕੋਈ ਸ਼ਾਇਰੀ ਕਰੋ ਕਿ ਮਾਂ ਵੀ ਨਹੀਂ ਹੈਗੀ ਹਾਂਜੀ ਛੋਟੀ ਆ ਹਾਂਜੀ ਬੱਚੇ ਵੱਡੇ ਹੋ ਗਏ ਨੇ ਪਹਿਲੇ ਅੱਛਾ ਉਹ ਮਾਂ ਕੋ ਮਸਲ ਕਿ ਉਹ ਸਾਹਮਣੇ ਨਹੀਂ ਜਾਂਦੇ ਪਿਓ ਨੂੰ ਫੌਤ ਹੋਏ ਨੂੰ ਹੋ ਗਏ ਨੇ 9 ਸਾਲ ਅੱਛਾ ਇਹਦਾ ਕੀ ਕਰੀਏ ਹੁਣ ਇਹ ਸਾਡੇ ਮਹੱਲੇ 'ਚ ਬੜੀ ਦੀ ਮਸਲ ਮਜਬੂਰੀ ਬਣੀ ਹੋਈ ਮੈਂ ਸਿਚੁਏਸ਼ਨ ਸਮਝ ਗਿਆ ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਲਾਸ਼ਾਂ ਵਿਛਾਉਣੀਆਂ ਨਾ ਵਿਹੜੇ 'ਚ ਹਾਂਜੀ ਬੱਚੇ ਰੋਂਦੇ ਵਿਖਾਉਣੇ ਆ ਹਾਂਜੀ ਤੇ ਪਿਓ ਮਰ ਗਿਆ ਵਾ ਨਹੀਂ 9 ਸਾਲ ਹੋ ਗਏ ਮਰੇ ਪਿਓ ਮਰ ਗਿਆ ਤੇ ਹੁਣ ਅੱਬਾ ਪਾਲ ਰਿਹਾ ਉਹਨਾਂ ਨੂੰ ਹਾਂਜੀ ਠੀਕ ਆ ਮਾਂ ਕੋਈ ਨਹੀਂ ਤੇ ਮਦਰ ਕੋ ਰਹਿੰਦੇ ਨੇ ਹਾਂਜੀ ਠੀਕ ਆ ਤੇ ਮਮਤਾ ਨੂੰ ਤਰਸੇ ਹੋਏ ਨੇ ਤੇ ਅੰਮੀ 24 ਘੰਟੇ ਆਪਣੇ ਕੋਲ ਰੱਖਦੀ 2 ਬੱਚੇ ਨੇ 2 ਬੱਚੇ ਨੇ ਬਾਕੀ ਮਰ ਗਏ ਨੇ ਬਾ 2 ਬੱਚੇ ਨੇ ਤੇ ਬਾਕੀ ਮਰ ਗਏ ਇਹ ਤੇ ਸੁਣ ਲਓ ਇਸ ਗਜ਼ਲ ਦਾ ਨਾਮ ਹੋਏਗਾ ਕਿ ਸਿਆਪੇ ਮਜਬੂਰੀਆਂ ਸਿਆਪੇ ਤੇਰੇ ਬੱਚਿਆਂ ਦੇ ਇਸ਼ਕਾਂ ਦੇ ਇਸ਼ਕਾਂ ਦੇ ਕਿਉਂਕਿ ਇਸ਼ਕ ਕੀਤਾ ਸਿਆਪਾ ਪਿਆ ਵਿਆਹ ਹੋਇਆ ਤੇ ਬੱਚੇ ਇੰਜ ਹੋਏ ਬੱਚੇ ਬੱਚੇ ਜਿਹੜੇ ਬੱਚੇ ਬੱਚੇ ਬਾਕੀ ਪਤਾ ਨਹੀਂ ਹਾਂ ਇਹ ਗਜ਼ਲ ਮੈਂ 1981 ਚ ਲਿਖ ਬੈਠਾ ਇਸ ਦਿਨ ਚ ਰੱਖ ਲਵੀ ਦਿਨ ਸੀਗੇ ਬਹਾਰਾਂ ਦੇ ਮੈਂ ਤੈਨੂੰ ਚੇਤਾ ਕਰਦੀ ਸਾਂ ਦਿਨ ਸੀਗੇ ਬਹਾਰਾਂ ਦੇ ਮੈਂ ਤੈਨੂੰ ਚੇਤਾ ਕਰਦੀ ਸਾਂ ਤੂੰ ਮੈਨੂੰ ਮਿਲਣ ਆਉਂਦਾ ਸੀ ਮੈਂ ਕਿਕਰੀ ਪਾਰੇ ਬੈਠੀ ਸਾਂ ਮੈਂ ਉੱਠ ਬੈਠੀ ਸਾਂ ਤੂੰ ਮੈਨੂੰ ਯਾਦ ਕਰਾਉਂਦਾ ਸੀ ਤੇਰੀ ਹਾਕਾਂ ਰਹਿੰਦੀਆਂ ਨੇ ਮੇਰੀ ਚੰਦ ਸੁਹਾਗਾਂ ਤੇ ਬੱਚੇ ਕਿੱਥੇ ਨੇ ਵਿੱਚ ਆਈਏ ਦੋਵਾਂ ਦਾ ਮਿਲਣ ਹੋ ਰਿਹਾ ਠਹਿਰ ਅੱਛਾ ਤੁਸੀਂ ਸ਼ੁਰੂ ਤੋਂ ਸ਼ੁਰੂ ਹੋਏ ਜੀ ਸ਼ੁਰੂ ਤੋਂ ਜਿੱਥੋਂ ਮਿਲੇ ਇਹਦਾ ਮੰਮੀ ਅੱਬਾ ਉੱਥੋਂ ਹੋਇਆ ਉਸ ਤੋਂ ਬਾਅਦ ਫਿਰ ਬੱਚਿਆਂ ਤੱਕ ਤੁਸੀਂ ਪਹੁੰਚੋਗੇ ਠਹਿਰ ਜਾ ਮੈਂ ਤੇਰੇ ਤੱਕ ਵੀ ਪਹੁੰਚਦਾ ਤੇ ਇਹਦੀ ਕਾਹਲੀ ਕਾਹਲੀ ਤੈਨੂੰ ਚਲੋ ਸ਼ੁਰੂ ਕਰੋ ਫਿਰ ਹੋਈਆਂ ਮੁਕੱਦਰਾਂ ਦੀਆਂ ਖੇਡਾਂ ਐਸੀਆਂ
ਮੈਂ ਤੇਰੀ ਬਣ ਗਈ ਸੀ ਤੂੰ ਮੇਰਾ ਬਣ ਗਿਆ ਸੀ ਵੀ ਮੈਨੂੰ ਮਾਰੇ ਵਿੱਚ ਕਲੇਜਾਂ ਦੇ ਮੈਂ ਕਲੀਕਾਂ ਪਾ ਕੇ ਫੜਦੀ ਆ ਨਾਦਰੇ ਨੇ ਮੈਂ ਜਿਹੜੇ ਕੀਤੇ ਸੁਪਨੇ ਵਾਅਦਿਆਂ ਤੇ ਮੈਂ ਪੂਰਾ ਉਤਰ ਗਈ ਤੇਰੇ ਪਿਆਰ ਤੇ ਵੀ ਮੈਨੂੰ ਇੱਕੋ ਚਰਖਾ ਲੈ ਦਿੰਦਾ ਮੈਨੂੰ ਆਪਣੇ ਜੋਗੀ ਕਰ ਜਾਂਦਾ ਮੈਂ ਧੂਆਂ ਧੂਆਂ ਹੋ ਗਈ ਆ ਮੈਂ ਰੂਈ ਪਟਾਕਾ ਫੜਦੀ ਆ ਮੇਰੇ ਵੰਡਦੇ ਫਿਰਦੇ ਨੇ ਬੱਚੇ ਸਾਰੇ ਮੇਰੇ ਰੋਂਦੀਆਂ ਫਿਰਦੀਆਂ ਰੋਟੀ ਗੰਢੇ ਮੈਂ ਹਾੜੇ ਫੜ ਫੜ ਫੇਠੀ ਆ ਮੈਂ ਉੱਠ ਉੱਠ ਰਾਤਾਂ ਬੈਠੀ ਆ ਮੈਂ ਇੱਕ ਵਾਜਦੇ ਮਾਰਾਂ ਸਾਂ ਮੇਰਾ ਸਾਈ ਸਿਰ ਤੇ ਆਉਂਦਾ ਕੋਈ ਨੀ ਮੈਂ ਕੱਲੀ ਬੱਚੇ ਨੇਰੇ ਹਾਰੇ ਮੈਂ ਨਿਕਲੀ ਵੱਜੀ ਬੂਹੇ ਚੰਗਾਠੇ ਮੇਰਾ ਇੱਕੋ ਬਾਦਸ਼ਾਹ ਪਾ ਦਿਓ ਮੈਨੂੰ ਇੱਕੋ ਗੱਲ ਦਾ ਲਾਸਾ ਲਾ ਦਿਓ ਮੇਰੀਆਂ ਆਸਾਂ ਪੁੱਟ ਪੁੱਟ ਪਾਟ ਗਿਆ ਮੈਨੂੰ ਟ੍ਰੇਨ ਦੀਆਂ ਫਟਕਾਂ ਪਾੜ ਗਿਆ ਮੈਨੂੰ ਟ੍ਰੇਨ ਪਟਕਾ ਪਾੜ ਗਿਆ ਮੈਂ ਵਾਅਦੇ ਕੀਤੇ ਤੇਰੀਆਂ ਹਯਾਤਾਂ ਦੇ ਦੁਆਵਾਂ ਮੰਗੀਆਂ ਉੱਠ ਉੱਠ ਮੰਜੀਆਂ ਤੇ ਮੈਂ ਪਾਵੇ ਸਰਾਣੇ ਦੁਖੀ ਹੋ ਗਈ ਬੱਚੇ ਕਿੱਥੇ ਆ ਮੈਂ ਪਾਵੇ ਸਰਾਣੇ ਦੁਖੀ ਹੋ ਗਈ ਮੈਂ ਪਾਵੇ ਸਰਾਣੇ ਦੁਖੀ ਹੋ ਗਈ ਦੱਸ ਮੇਰੀ ਦਾ ਕਲੇਜਾ ਕੌਣ ਮੈਂ ਬੈਠਾਂ ਤੇਰੀਆਂ ਆਸਾਂ ਤੇ ਮੈਂ ਚੁੱਲ੍ਹੇ ਹਾਰੇ ਕਿੰਨੂ ਬਾਲਾਂ ਮੈਂ ਇੱਕ ਬਾਂਗ ਤੇ ਰਹਿੰਦੀ ਸਾਂ ਮੈਂ ਇੱਕੋ ਆਸ ਤੇ ਰਹਿੰਦੀ ਸਾਂ ਮੇਰਾ ਢੋਲ ਸਪਾਈਆ ਆਵੇਗਾ ਜਿਹੜਾ ਬਾਰਡਰੋਂ ਪਾਰ ਰਹਿੰਦਾ ਏ ਵਾਹ ਬੱਚੇ ਕਿੱਥੇ ਨੇ ਬੱਚੇ ਕਿੱਥੇ ਛੱਡ ਆਇਆ ਇਹ ਹੁਣ ਦੂਸਰੀ ਲਾਈਨ ਸੁਣਦਾ ਇਹਦੇ ਚ ਬੱਚੇ ਵੀ ਆਉਣਗੇ ਤੇ ਹਾਲਾਤ ਵੀ ਆਉਣਗੇ ਇਹ ਹਾਲੇ ਇੱਕੋ ਲਾਈਨ ਉਦੋਂ ਦੀ ਚਾਰ ਲਾਈਨਾਂ ਦਾ ਸ਼ੇਰ ਸਾਰਾ ਹੈ ਤੇ 12 ਘੰਟਿਆਂ ਦਾ ਦੇਣਾ ਸਾਰਾ ਫਿਰ ਇੱਥੇ ਛੱਡ ਦੇਣੇ ਬੱਚੇ ਫਿਰ ਮਾਂ ਕੋ ਰਹਿਣ ਦਿਓ ਵੇਖ ਲਓ ਮੈਂ ਜੁਦਾ ਕਰਾ ਦੇਣੇ ਭਾਈ ਜੀ ਵਿੱਚੋਂ ਕੱਟ ਕੱਟ ਕਰਕੇ ਬੱਚੇ ਜਿਹੜੇ ਯਤੀਮ ਭੁੱਖਾ ਲੱਗੀਆਂ ਨੇ ਉਹਨਾਂ ਨੂੰ ਤਾਂ ਕੁਛ ਹੈ ਬੱਚਿਆਂ ਦੀਆਂ ਲੱਤਾਂ ਵੱਢ ਕੇ ਕੱਟ ਕਰਦੇ ਆ ਵਿੱਚੋਂ ਲੱਤਾਂ ਕਰਦੇ ਆ ਬੱਚੇ ਮੈਂ ਪਹੁੰਚੋ ਨਾ ਜਲਦੀ ਤੁਸੀਂ ਆਪਣੇ ਲੁੱਬੀ ਤੁੱਬੀ ਛੁੱਬੀ ਪਾ ਲਈ ਵਿੱਚ ਤੁਹਾਨੂੰ ਇਹਨਾਂ ਦਾ ਪਤਾ ਲੱਗ ਗਿਆ ਨਾ ਕਿ ਮੇਰੀ ਗਜ਼ਲੇ ਤੇ ਤਿਆਰ ਆ ਮੈਨੂੰ ਹੋਰ ਕੋਈ ਮੌਜੂਦ ਦੇ ਜਾਓ ਨਹੀਂ ਬੱਚੇ ਵੀ ਲਿਆਓ ਵਿੱਚ ਅੱਛਾ ਬੱਚੇ ਲਿਆਉਣ ਲੱਗਾ